वाहिगुरु जी का खालसा, वाहिगुरु जी की फतेह। ऑन बिहाफ ऑफ रामगढ़िया काउंसिल यूके, आई थैंक संगत टीवी फॉर शोइंग दिस डॉक्यूमेंट्री। वी हैव जस्ट विटनेस द डॉक्यूमेंट्री इन द स्टूडियोज ऑफ संगत टीवी। मिस्टर रंजीत सिंह राणा हैज डन अ मार्वलस जॉब। ही हैज टेकन अस इनटू द बुंगास वेयर नोबडी हैज एवर बीन बिफोर, एंड यू विल सी इन दिस डॉक्यूमेंट्री दैट the effort that was put by Maharaja Jasa Singh Ramgadia to preserve this heritage. And he has made two bungas, and you will see from the documentary how he was a forethought general. He had forethought, he has thought about everything that could one think of. He not only thought about his own soldiers, but how to protect Harmandir Sahib. And the bungas is well designed, and not only that, you will see how he has got all the amenities in place, like how the water is going to be supplied to his soldiers and everything that goes with it. I, on behalf of Ramgadia Council UK, thank Sangat TV again. Waheguru Ji Ka Khalsa, Waheguru Ji Ki Fateh. Aaj tusi ithihas da oh panna, ithihas di oh andekhi andithi oh imarat oh bunge जो अज तक कदी दिखाए नहीं गए, अज संगत टीवी दे उस उपराले नाल ते उस दे जो प्रेजेंट रणजीत सिंह जी राणा इन्हां सारी टीम दे उद्यम नाल अज ओ इतिहासिक जगह आपनों इस डॉक्यूमेंट्री विच दिखाई जा रही है। आप उस डॉक्यूमेंट्री विच देखोगे कि किस तरह इस इमारत नूं अत्यंत कारीगरी अते महाराजा जस्सा सिंह रामगढ़िए ने बुद्धिजीव जो कि एक बहादुर एक महाराजा होए ने जिन्होंने अपनी कला ते अपनी सूझबूझ नाल इस बुंगिया नूं उसारिया, इन्हां नूं उस कला नाल शिंगारिया कि जिहड़ी उस समय ते एक बहुत ही बडमुली इमारत बन के अज इतिहास दी एक बहुत ही जानी शानी जगह जो हरिमंदर साहब विच सुशोभित है। अज तुसीं उसकी डॉक्यूमेंट्री देखोगे। वाहिगुरु जी का खालसा, वाहिगुरु जी की फतेह। आप देख रहे हो संगत टैलीविजन सकाई 847 दे उत्ते, और संगत टैलीविजन की टीम इस वेले श्री अमृतसर विखे दरबार साहब के बिल्कुल नाल रामगढ़िया बुंगा दी जिहड़ी धरती दे विच दूजी मंजिल है उत्थे है बिल्कुल, और इहो मंजिल है जिथे महाराजा जस्सा सिंह रामगढ़िया जी अपना तख्त ला के बैठा करते सन। और तख्त श्री दरबार साहब के जिथे श्री गुरु ग्रंथ साहब का प्रकाश है उदू 17 फुट नीवा है। ये उन्होंने एक तरह की शरदा सी कि जिथे वो राज तख्त ला के बैठन वो हरिमंदर साहब तो नीवी, क्योंकि हरिमंदर साहब इधरले बने आ 17 पौड़ियां नीवियां नीवा है, हरिमंदर साहब दाखिल होने उतरना पैंदा है, तो उन्होंने उदू 17 पौड़ियां होर नीवा होकर दरबार साहब का जिथे प्रकाश है उस तो भी 17 पौड़ियां नीवियां होकर होर अपना तख्त लाया सी। इत्थे बैठ के वो अपने राज की यह वागडोर सभा लिया करते सन, इतने बैठ के फैसले लिया करते सन। यो स्थान है जिथे महाराजा जस्सा सिंह रामगढ़िया जी तख्त ला के बैठा करते सन। उतो तकरीबन पौड़िया के 5 पौडे चढ़ के इस तख्त उत्ते दोनों बने जाना पैंदा है, और 5 पौडे चढ़ के जो तो जाना पैंदा तख्त उत्ते इत्थे उन्हां दिनां च उन्हां दी शाही कुर्सी लग्या करदी सी, शाही तख्त लग्या करदा सी, इत्थे बैठ के वो सारे अपने राज के फैसले लिया करते सन। टोटल जिहड़ा हैगा जी ये साडियां 4 मंजिला रामगढ़िया बुंगा उपर जिहड़ा हैगा साडा टावर है वो 156 फुट टोटल जमीन तो हाइट है। हाँ, ये जिहड़ा मनार ने इन्हां दे साडे इस करके बनाया गया महाराज जस्सा सिंह रामगढ़िया की सोच सी कि कोई दुश्मन हमला करन आउंदा है तो असीं उच्चे होके बैठ के तो इस वाच कर लीए कि जिहड़ा कि कोई दुश्मन आउंदा है उहदा मुकाबला करन वास्ते अपनी फौजां नूं तैयार पर तैयार कर सके। पुलर साहब जी
ਕਿੰਨੀਆਂ ਮੰਜ਼ਲਾਂ ਧਰਤੀ ਦੇ ਵਿੱਚ ਨੇ ਬਾਬੇ? ਇਹ 3 ਮੰਜ਼ਲਾਂ ਹੈ ਜੀ ਧਰਤੀ ਦੇ ਵਿੱਚ। ਆਪਾਂ ਦੂਜੀ ਮੰਜ਼ਲ ਤੇ ਅਸੀਂ ਦੂਸਰੀ ਮੰਜ਼ਲਾ ਹੈ, 2 ਮੰਜ਼ਲਾਂ ਖੂਹ ਦੇ ਨਾਲ ਹੋਰ ਨੇ। ਉਹ ਕੁਛ ਤੇ ਪਾਣੀ ਦੇ ਲੈਣ ਵਾਸਤੇ ਉਸ ਟਾਈਮ ਹੈ ਸੀ, ਤੇ ਮੇਰਾ ਖਿਆਲ ਹੈ ਕੁਛ ਇਹ ਵੀ ਇਕਾਂਤ ਬਹਿ ਕੇ ਕੋਈ ਭਜਨ ਬੰਦਗੀ ਤਪੱਸਿਆ ਕਰਨ ਵਾਸਤੇ ਵੀ ਕੋਈ ਉਹ ਜਗ੍ਹਾ ਅਸੀਂ ਉਹਨੂੰ ਮੰਨਦੇ ਹਾਂ। ਇਹ ਬੁੰਗੇ ਦਾ ਅਰਥ ਹੀ ਹੋਇਆ ਕਰਦਾ ਇਹ ਛੋਟਾ ਕਿਲਾ, ਇਸ ਕਿਲੇ ਦੇ ਅੰਦਰ, ਇਸ ਬੁੰਗੇ ਦੇ ਅੰਦਰ ਤਕਰੀਬਨ 500 ਇਹ ਘੋੜਸਵਾਰਾਂ ਨੂੰ ਸਾਂਭਣ ਦੀ ਉਹਨਾਂ ਦਿਨਾਂ 'ਚ ਥਾਂ ਹੋਇਆ ਕਰਦੀ। 500 ਫੌਜੀ ਜਿਹੜੇ ਸਨ ਇਹ ਸ਼ਸਤਰਬੱਧ ਹੋ ਕੇ ਇੱਥੇ ਮੁਕਾਬਲਾ ਕਰ ਸਕਦੇ ਸਨ, ਔਰ ਇਹ ਬੁੰਗੇ ਬਣਾਏ ਗਏ ਸਨ ਵੱਖ ਵੱਖ ਮਿਸਲਾਂ ਵੱਲੋਂ ਦਰਬਾਰ ਸਾਹਿਬ ਦੇ ਆਲੇ ਦੁਆਲੇ ਦਰਬਾਰ ਸਾਹਿਬ ਦੀ ਰਾਖੀ ਲਈ, ਕਿਉਂਕਿ ਅਬਦਾਲੀ ਵਾਰ ਵਾਰ ਚੜ੍ਹ ਕੇ ਆਇਆ ਕਰਦਾ ਸੀ। ਬਾਕੀ ਸਾਰੇ ਬੁੰਗੇ ਢਾ ਦਿੱਤੇ ਗਏ ਨੇ, ਪਰ ਇੱਕੋ ਇੱਕ ਰਾਮਗੜੀਆ ਬੁੰਗਾ ਜਿਹੜਾ ਉਸ ਸਮੇਂ ਦੀ ਧਰੋਹਰ ਦੇ ਤੌਰ 'ਤੇ ਬਚਿਆ ਹੋਇਆ, ਉਸ ਸਮੇਂ ਦੀ ਸਾਡੀ ਮੀਨਾਕਾਰੀ ਕਿਹੋ ਜਿਹੀ ਸੀ, ਸਾਡੀ ਕਲਾਕਾਰੀ ਕਿਹੋ ਜਿਹੀ ਸੀ, ਹਰਿਮੰਦਰ ਸਾਹਿਬ ਦੀ ਰਾਖੀ ਦੇ ਪ੍ਰਬੰਧ ਕਿਹੋ ਜਿਹਾ ਸਨ, ਉਹਦੀ ਇੱਕ ਤਰ੍ਹਾਂ ਦੀ ਯਾਦਗਾਰੀ ਤੋਂ ਆਉਂਦਾ ਹੈ। ਔਰ ਇੱਥੇ ਮੈਂ ਵੀ ਗੱਲ ਸਾਂਝਾ ਕਰਦਾ ਜਾਵਾਂਗੇ, ਜਿੱਥੇ ਅੱਜ ਕੱਲ੍ਹ ਘੰਟਾ ਘਰ ਹੈ, ਉੱਥੇ ਵੀ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਸੀ ਉਦੋਂ ਕਵਰ ਨਾਉਣ ਵਾਲ ਦਾ ਬੁੰਗਾ ਬਣਾਇਆ ਗਿਆ ਸੀ ਖਾਸ ਤੌਰ ਦੇ ਉੱਤੇ, ਪਰ ਗੋਰਿਆਂ ਦਾ ਜਦੋਂ ਫਰੰਗੀਆਂ ਨੇ ਪੰਜਾਬ ਨੂੰ ਜਿੱਤ ਲਿਆ, ਉਹਨਾਂ ਕਵਰ ਨਾਉਣ ਵਾਲ ਦਾ ਬੁੰਗਾ ਢਾ ਕੇ ਉੱਥੇ ਘੰਟਾ ਘਰ ਦੀ ਸਥਾਪਨਾ ਕਰ ਦਿੱਤੀ ਗਈ ਸੀ। ਇੱਥੇ ਗੱਲ ਹੋਰ ਖਾਸ ਦੇਖਣ ਯੋਗ ਹੈ ਕਿ ਜਿੱਥੇ ਤਖ਼ਤ ਹੈ, ਇੱਥੇ ਬੈਠਿਆਂ ਵੀ ਹਰਿਮੰਦਰ ਸਾਹਿਬ ਦਾ ਕੀਰਤਨ ਸੁਣ ਰਿਹਾ, ਉਹਦੀ ਆਵਾਜ਼ ਆ ਰਹੀ ਹੈ, ਔਰ ਝਰੋਖੇ ਨੇ ਬਿਲਕੁਲ ਹਰਿਮੰਦਰ ਸਾਹਿਬ ਵਾਲੇ ਬਣਾਇਆ ਗਿਆ, ਤੁਹਾਨੂੰ ਝਰੋਖਿਆਂ ਦੇ ਦਰਸ਼ਨ ਕਰਾਉਂਦੇ ਆ, ਜਿੱਥੋਂ ਸਵਾਸ਼ਾ ਵਾਹਿਣੀ ਆਉਂਦੀ ਹਰਿਮੰਦਰ ਸਾਹਿਬ ਦੇ ਕੀਰਤਨ ਦੀ ਆਵਾਜ਼ ਆਉਂਦੀ ਆ, ਔਰ ਜੇ ਕੋਈ ਹਰਿਮੰਦਰ ਸਾਹਿਬ ਦੀ ਪ੍ਰਕਰਮਾ 'ਚ ਆ ਕੇ ਬੇਦਬੀ ਕਰਨ ਦੀ ਗੱਲ ਕਰੇ ਜਾਂ ਫੌਜਾਂ ਉੱਥੇ ਵੀ ਦਾਖਲ ਹੋ ਜਾਣ, ਤਿੰਨਾਂ ਬੁੰਗਿਆਂ ਤੋਂ ਉੱਥੇ ਉਹਨਾਂ ਨੂੰ ਬੰਦੂਕਾਂ ਦੇ ਨਾਲ ਪੂਰਾ ਪੂਰਾ ਡੱਕਿਆ ਜਾ ਸਕਦਾ, ਇੱਥੇ ਵੜਨ ਤੋਂ ਪ੍ਰਕਰਮਾ ਦੇ ਆਲੇ ਦੁਆਲਿਓਂ ਵੀ ਰੋਕਿਆ ਜਾ ਸਕਦਾ ਸੀ। ਇਹ ਬਿਲਕੁਲ ਝਰੋਖੇ ਨੇ ਬਣੇ ਹੋਏ ਖਾਸ ਤੌਰ ਦੇ ਉੱਤੇ, ਇਹ ਹਰਿਮੰਦਰ ਸਾਹਿਬ ਦੇ ਵੱਲ ਨੂੰ ਬਿਲਕੁਲ ਪ੍ਰਕਰਮਾ ਦੇ ਵਿੱਚ ਝਰੋਖੇ ਖੁੱਲ੍ਹਦੇ ਨੇ, ਔਰ ਇਹ ਝਰੋਖੇ ਸਾਰੇ ਬੁੰਗੇ ਦੇ ਨਾਲ ਨਾਲ ਨੇ ਥੋੜ੍ਹੀ ਥੋੜ੍ਹੀ ਵਿੱਥ ਦੇ ਉੱਤੇ। ਬਿਲਕੁਲ ਇਹਨਾਂ ਦਾ ਕੀ ਖਾਸ ਮਕਸਦ ਕੀ ਸੀ ਭੁੱਲਰ ਸਾਹਿਬ ਜੀ? ਇਹਨਾਂ ਦਾ ਮਤਲਬ ਦੇਖੋ ਜੀ, ਇੱਕ ਤਾਂ ਬਿਲਡਿੰਗ ਦੇ ਵਿੱਚ ਹਵਾ ਵਾਸਤੇ, ਹਵਾ ਰਹਿਣ ਵਾਸਤੇ, ਦੂਸਰਾ ਇੱਧਰੋਂ ਦੁਸ਼ਮਣ ਨੂੰ ਵੀ ਵੇਖਿਆ ਜਾ ਸਕਦਾ ਸੀਗਾ, ਉਹਦੇ ਨਾਲ ਵੀ ਅਟੈਕ ਕੀਤਾ ਜਾ ਸਕਦਾ, ਆਪਣੀਆਂ ਫੌਜਾਂ ਕਿਹੜੇ ਬੰਨੇ ਭੇਜਣੀਆਂ, ਕਿਸ ਤਰ੍ਹਾਂ ਕਰਨਾ, ਉਹ ਵੀ ਮੇਰਾ ਖਿਆਲ ਹੈ ਕਿ ਉਸ ਵੇਲੇ ਦੇ ਜਿਹੜੇ ਸਮੇਂ ਦੇ ਮੁਤਾਬਕ ਇਹਨਾਂ ਨੇ ਇਹ ਚੀਜ਼ ਨੂੰ ਬਣਾਇਆ ਗਿਆ। ਔਰ ਇਹ ਝਰੋਖੇ ਇਸ ਹਿਸਾਬ ਨਾਲ ਬਣਾਏ ਗਏ ਨੇ ਕਿ ਬਾਹਰੋਂ ਕੋਈ ਅੰਦਰ ਨੂੰ ਮਾਰ ਨਹੀਂ ਕੀਤੀ ਜਾ ਸਕਦੀ, ਪਰ ਅੰਦਰੋਂ ਮਾਰ ਬਾਹਰ ਨੂੰ ਕੀਤੀ ਜਾ ਸਕਦੀ ਹੈ, ਬੰਦੂਕ ਦੀ ਵੀ, ਤੀਰ ਦੀ ਵੀ। ਸੋ ਅੰਦਰਲੀ ਮੀਨਾਕਾਰੀ ਵੀ ਇਸ ਬੁੰਗੇ ਦੀ ਇਹ ਦੇਖਣ ਵਾਲੀ ਹੈ। ਛੋਟੀਆਂ ਇੱਟਾਂ, ਨਾਨਕਸ਼ਾਹੀ ਇੱਟਾਂ ਜਿਹਨਾਂ ਆਪਾਂ ਨੂੰ ਕਹਿ ਦਿੰਦੇ ਹਾਂ, ਔਰ ਉਹ ਨੇ ਵਿੱਚ ਆਲੇ ਬਣੇ ਹੋਏ ਨੇ, ਆਲੇ ਅਸਲ 'ਚ ਪੁਰਾਣੇ ਸਮਿਆਂ ਦੇ ਆਲੇ ਜਿਹੜੇ ਹੁੰਦੇ ਸੀ, ਇਹ ਦੀਵਾ ਜਗਾਉਣ ਲਈ, ਰੋਸ਼ਨੀ ਕਰਨ ਲਈ ਹੋਇਆ ਕਰਦੇ ਸਨ। ਇੱਥੇ ਉਦੋਂ ਦੀਵੇ ਜਗਾਏ ਜਾਂਦੇ ਹੋਣਗੇ ਇਹ ਰੋਸ਼ਨੀ ਕਰਨ ਦੇ ਲਈ, ਕਿਉਂਕਿ ਧਰਤੀ ਦੇ ਥੱਲੇ ਰੋਸ਼ਨੀ ਦੀ ਲੋੜ ਹੁੰਦੀ, ਅੱਜ ਤਾਂ ਲਾਈਟ ਆ ਗਈ ਹੈ, ਪਰ ਉਹਨਾਂ ਦਿਨਾਂ 'ਚ ਦੀਵਿਆਂ ਨਾਲ ਵੀ ਰੋਸ਼ਨੀ ਕੀਤੀ ਜਾਂਦੀ। ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜਾ ਕਿਲ੍ਹਾ ਹੁੰਦਾ ਹੈ, ਬੰਗਾ ਹੁੰਦਾ ਹੈ, ਉਹਦੇ ਲਈ ਲੜਾਈ ਦੇ ਦੌਰਾਨ ਸਭ ਤੋਂ ਵੱਡਾ ਜੇ ਕਿਸੇ ਚੀਜ਼ ਦਾ ਮਹੱਤਵ ਹੁੰਦਾ, ਹੁੰਦਾ ਪਾਣੀ ਦਾ। ਔਰ ਪਾਣੀ ਦਾ ਮਹੱਤਵ, ਜੇ ਪਾਣੀ ਮਿਲਦਾ ਰਹੇ ਤਾਂ ਫੌਜਾਂ ਲੰਮੇ ਸਮੇਂ ਤੱਕ, ਅੰਨ ਨਾ ਵੀ ਹੋਏ, ਅੰਨ ਦਾ ਥੋੜ੍ਹਾ ਬੋਲਾ ਜ਼ਖੀਰਾ ਕਰਕੇ ਵੀ ਪਾਣੀ ਦੇ ਨਾਲ ਮੁਕਾਬਲਾ ਕੀਤਾ ਜਾ ਸਕਦਾ। ਔਰ ਇਸ ਬੁੰਗੇ ਦੇ ਅੰਦਰ ਹੀ ਮਹਾਰਾਜਾ ਜੱਸਾ ਸਿੰਘ ਰਾਮਗੜੀ ਦੀ ਵੱਖਰੀ ਤਰ੍ਹਾਂ ਦੀ ਟਿਕਣੀ ਸੀ ਕਿ ਇਸ ਬੁੰਗੇ ਦੇ ਅੰਦਰ ਹੀ ਇੱਕ ਖੂਹ ਸੀ, ਔਰ ਇੱਕ ਮੰਜ਼ਿਲ ਹੋਰ ਨੀਵਾਂ ਜਾ ਕੇ ਬਿਲਕੁਲ ਹੈ, 2 ਮੰਜ਼ਿਲਾਂ ਹੋਰ ਨੀਵਾਂ ਜਾ ਕੇ ਹੈ, ਤਖ਼ਤ ਤੋਂ ਵੀ ਇੱਕ ਮੰਜ਼ਿਲ ਹੋਰ ਨੀਵਾਂ ਜਾ ਕੇ ਇਹ ਖੂਹ ਹੈ ਪੂਰੇ ਦਾ ਪੂਰਾ। ਔਰ ਖੂਹ ਦੇ ਵਿੱਚੋਂ ਜਿਹੜਾ ਪਾਣੀ ਹੈ, ਖੂਹ ਦੀ ਬਣਤਰ ਇਸ ਹਿਸਾਬ ਨਾਲ ਕੀਤੀ ਗਈ ਹੈ ਕਿ ਇਸ ਖੂਹ ਤੋਂ ਪਾਣੀ ਖਿੱਚ ਕੇ ਹਰ ਮੰਜ਼ਿਲ ਤੱਕ ਪਹੁੰਚਾਇਆ ਜਾ ਸਕਦਾ। ਉੱਪਰ ਵੱਲੋਂ ਜੇ ਕਿਤੇ ਨਿਗਾਹ ਮਾਰੀ ਜਾਵੇ ਤਾਂ ਉਹਨੂੰ ਜੇ ਕਿਤੇ ਦੇਖਿਆ ਜਾਵੇ ਥੱਲੇ ਖੂਹ ਦੇ ਵਿੱਚ, ਅਜੇ ਵੀ ਖੂਹ ਹੁਣ ਬੇਸ਼ੱਕ ਸੁੱਕਿਆ ਹੋਇਆ ਨਜ਼ਰ ਆਉਂਦਾ ਹੈ, ਪਰ ਬੜਾ ਡੂੰਘਾ ਖੂਹ ਹੈ, ਔਰ ਥੱਲੜੀ ਮੰਜ਼ਿਲ ਤੋਂ ਲੈ ਕੇ ਆਪਾਂ ਹੁਣ ਦੂਜੀ ਮੰਜ਼ਿਲ ਦੇ ਉੱਤੇ ਹਾਂ, ਔਰ ਉੱਪਰ ਨੂੰ ਜੇ ਨਿਗਾਹ ਮਾਰੀ ਜਾਵੇ ਤਾਂ ਉਸ ਉੱਪਰਲੀ ਮੰਜ਼ਿਲ 'ਤੇ ਵੀ ਖੂਹ ਦੇ ਵਿੱਚ ਪਾਣੀ ਖਿੱਚਿਆ ਜਾ ਸਕਦਾ ਸੀ। ਇੰਤਜ਼ਾਮ ਇੱਦਾਂ ਕੀਤਾ ਗਿਆ ਸੀ ਕਿ ਇਸ ਖੂਹ ਦਾ ਪਾਣੀ ਹਰ ਮੰਜ਼ਿਲ 'ਤੇ ਪਹੁੰਚਾਇਆ ਜਾ ਸਕੇ ਤਾਂ ਕਿ ਜੰਗ ਦੇ ਸਮੇਂ ਦੇ ਵਿੱਚ ਜਾਂ ਉੱਦਾਂ ਵੀ ਲੋੜ ਦੇ ਵੇਲੇ ਪਾਣੀ ਦੀ ਕਦੇ ਕਮੀ ਨਾ ਮਹਿਸੂਸ ਹੋਵੇ। ਪਾਣੀ ਬਿਨਾਂ ਨਾ, ਇਹ ਬਹੁਤ ਵੱਡੀ ਗੱਲ ਸੀ ਕਿ ਇੱਕ ਤਾਂ ਬੁੰਗੇ ਦੀ ਮਜ਼ਬੂਤੀ, ਔਰ ਤੁਸੀਂ ਜਿਹੜੀ ਮਜ਼ਬੂਤੀ ਦੇਖਣੀ ਹੋਵੇ ਬੁੰਗੇ ਦੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਅੰਦਰ ਆ ਕੇ ਬਾਹਰ ਦੀਆਂ ਕੰਧਾਂ ਤਾਂ ਬਹੁਤ ਮਜ਼ਬੂਤ ਨੇ, ਪਰ ਅੰਦਰਲੀਆਂ ਕੰਧਾਂ ਵੀ ਜਿਹੜੀਆਂ ਸਨ ਉਹ ਕਾਫੀ ਮਜ਼ਬੂਤ ਹੈ। ਉਹਦੀ ਮੈਂ ਤੁਹਾਨੂੰ ਚੜ੍ਹਾਈ ਦਿਖਾਉਣ ਦੀ ਕੋਸ਼ਿਸ਼ ਕਰਦਾ, ਜੇ ਕਦੇ ਇਹ ਕੈਮਰੇ ਦੀ ਪਕੜ 'ਚ ਗੱਲ ਆ ਸਕੇ ਤਾਂ ਇਹਦੀ ਚੜ੍ਹਾਈ, ਅੰਦਰਲੀਆਂ ਜਿਹੜੀਆਂ ਕੰਧਾਂ ਨੇ 3-3 ਫੁੱਟ ਚੌੜੀ ਇਹ ਕੰਧ ਹੈ, ਔਰ 3 ਫੁੱਟ ਚੌੜੀ ਕੰਧ, ਉਹਨਾਂ ਦਿਨਾਂ ਦੇ ਵਿੱਚ ਕੋਈ ਤੋਪ ਇਹੋ ਜਿਹੀ ਨਹੀਂ ਸੀ ਜਿਹੜੀ 3 ਫੁੱਟ ਚੌੜੀ ਇਸ ਪੱਧਰ ਦੀ ਬਣੀ ਹੋਈ, ਨਾਨਸ਼ਾਹ ਹੇਠ ਦੀ ਬਣੀ ਹੋਈ ਕੰਧ ਨੂੰ ਜਿਹਨੂੰ ਚੂਨੇ ਦੇ ਨਾਲ ਗੱਚ ਲਾ ਕੇ ਬਣਾਇਆ ਗਿਆ ਪੱਕੇ ਤੌਰ ਦੇ ਉੱਤੇ, ਉਹਦੇ ਆਰ ਪਾਰ ਗੋਲਾ ਸਿੱਟ ਸਕੇ। ਉਹਨਾਂ ਸਮਿਆਂ ਦੇ ਵਿੱਚ, ਅੱਜ ਤੋਂ 300 ਸਾਲ ਪਹਿਲਾਂ ਦੀ ਗੱਲ,
1783 के एक तरह का बुंगा बनाया गया सी। दिल्ली की जंग जितने तो बाद जिहड़े लाल किले तो 44 बुरज लैके आते सन महाराज जस्सा सिंह रांगड़िया ने, उन्होंने 44 पिलर जिहड़े लै गए सन, उन्होंने पिलरों के उत्ते बिल्कुल यह बुंगा खड़ा किया गया सी। और दूजी पहली मंजिल के उत्ते ने तुहानू जाके उत्थे दर्शन भी कराए जाएंगे, और जिहड़ी इतिहासिक सिल महाराज जस्सा सिंह रामगढ़िया जी लैके आए सन वो सिल भी तुहानू दर्शन कराए जाएंगे अगली मंजिल के उत्ते जाके। और इत्थे तहखाना बिल्कुल जिथे कैद रखी जाते सी कितले बन्ने सी, ਉਹ ਬਿਲਕੁਲ ਥੱਲੜੇ ਬੰਨੇ ਜਾ ਕੇ ਜਿੱਥੇ ਕੋਈ ਕੋਈ ਰਜਵਾੜੇ ਜਿਹੜੇ ਕਰ ਨਹੀਂ ਸਨ ਦਿੰਦੇ ਜਾਂ ਜਿਹੜੇ ਦੋਸ਼ੀ ਹੁੰਦੇ ਸਨ ਰਾਜ ਦੇ, ਜਿਹਨਾਂ ਨੇ ਸਿੱਖ ਪੰਥ ਦਾ ਧਰੋਹ ਕੀਤਾ ਸੀ, ਜਿਹਨਾਂ ਨੂੰ ਕਿਤੇ ਕੈਦ ਰੱਖਿਆ ਜਾਂਦਾ ਸੀ, ਉਹ ਕੈਦ ਖਾਨਾ ਵੀ ਇਸੇ ਬੁੰਗੇ ਦੇ ਵਿੱਚ ਤਖ਼ਤ ਦੇ ਕੋਲ ਬਿਲਕੁਲ ਉਹਦਾ ਅੱਜ ਵੀ ਬੇਸ਼ੱਕ ਹਨੇਰਾ ਪੱਖ ਦੇਖਿਆ ਜਾ ਸਕਦਾ। ਸਤਿਕਾਰਯੋਗ ਸਾਧ ਸੰਗਤ ਜੀ, ਉਹ ਰਾਮਗੜ੍ਹੀਆ ਇਤਿਹਾਸ ਬਹੁਤ ਗੌਰਵਮਈ ਇਤਿਹਾਸ ਹੈ। ਦੋਨੇ ਹੀ ਮੀਨਾਰ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਪਹਿਰੇਦਾਰ ਦੇ ਰੂਪ ਦੇ ਵਿੱਚ ਸੁਸ਼ੋਭਿਤ ਹਨ। ਸੋ ਸਾਨੂੰ ਸਾਰਿਆਂ ਨੂੰ ਬੜਾ ਫਖਰ ਹੈ ਕਿ ਸੰਗਤ ਟੀਵੀ ਨੇ ਖਾਸ ਕਰਕੇ ਸਿੱਖ ਪੰਥ ਦੇ ਮਹਾਨ ਵਿਦਵਾਨ ਲਿਖਾਰੀ ਅਤੇ ਸਾਹਿਬ ਦੇ ਸੰਪਾਦਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਰਾਣਾ ਨੇ ਬਹੁਤ ਹੀ ਮਿਹਨਤ ਨਾਲ ਸਾਰੀ ਫਿਲਮ ਦੇ ਵਿੱਚ ਉਹਨਾਂ ਨੇ ਡਾਕੂਮੈਂਟਰੀ ਆਪਣੇ ਐਵੀਡੈਂਸ ਦਿੱਤੇ ਹਨ। ਅਸੀਂ ਸੰਗਤ ਟੈਲੀਵਿਜ਼ਨ ਦੇ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਯੋਗ ਉਪਰਾਲਾ ਕਰਕੇ ਸਿੱਖ ਇਤਿਹਾਸ ਨੂੰ ਆਮ ਲੋਕਾਂ ਤਾਈਂ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ। ਸੰਗਤ ਨੂੰ ਵੀ ਬੇਨਤੀ ਹੈ ਕਿ ਸੰਗਤ ਟੀਵੀ ਨੂੰ ਦੇਖਿਆ ਜਾਵੇ ਅਤੇ ਇਹਨਾਂ ਦੀ ਮਾਇਕ ਤੌਰ 'ਤੇ ਸਹਾਇਤਾ ਕੀਤੀ ਜਾਵੇ ਤਾਂ ਜੋ ਇਹੋ ਜਿਹਾ ਕੀਮਤੀ ਪ੍ਰੋਗਰਾਮ ਸੰਗਤਾਂ ਦੇ ਸਾਹਮਣੇ ਪੇਸ਼ ਕੀਤੇ ਜਾਣ। ਇਸ ਦੇ ਨਾਲ ਹੀ ਮੈਂ ਸਮੂਹ ਸੰਗਤ ਦੇ ਨਾਲ ਫਤਿਹ ਬੁਲਾਉਂਦਾ ਹੋਇਆ ਮਾਫ਼ੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਕੈਦਖਾਨਾ ਹੈ, ਕੈਦਖਾਨੇ ਦੇ ਬਿਲਕੁਲ ਦਰਵਾਜ਼ੇ ਉੱਤੇ ਆ ਜਿੱਥੇ ਨਜ਼ਰਬੰਦ ਕੀਤਾ ਜਾਂਦਾ ਸੀ ਉਹਨਾਂ ਦੋਸ਼ੀਆਂ ਨੂੰ ਜਿਨ੍ਹਾਂ ਨੇ ਖਾਲਸਾ ਪੰਥ ਦੇ ਖਿਲਾਫ਼ ਕੋਈ ਜ਼ੁਲਮ ਕੀਤਾ ਸੀ ਜਾਂ ਸਿੱਖਾਂ ਦੇ ਖਿਲਾਫ਼ ਕੋਈ ਧਰੋਹ ਕੀਤਾ ਸੀ ਜਾਂ ਜਿਹੜੇ ਮਿਸਲ ਦੇ ਦੋਸ਼ੀ ਹੋਇਆ ਕਰਦੇ ਸਨ ਉਹਨਾਂ ਨੂੰ ਇਸ ਬਿਲਕੁਲ ਅੰਦਰ ਹਨੇਰਾ ਹੈ, ਅਜੇ ਵੀ ਇੱਥੇ ਇੰਤਜ਼ਾਮ ਕੋਈ ਹੈ ਨਹੀਂ, ਔਰ ਇਸ ਹਨੇਰੇ ਬੰਗੇ ਦੇ ਅੰਦਰ ਉਹਨਾਂ ਦਿਨਾਂ 'ਚ ਕਹਿ ਦੀਵਾ ਜਗਾਉਣ ਲਈ ਆਲਾ ਇੱਥੇ ਵੀ ਹੈ, ਉਹਨਾਂ ਦਿਨਾਂ ਦੇ ਵਿੱਚ ਆਲੇ ਬਣਾਏ ਗਏ ਨੇ। ਪਰ ਇਹਨੂੰ ਬਿਲਕੁਲ ਇਹ ਸਭ ਤੋਂ ਜਿਹੜਾ ਬਹੁਤ ਸਖਤ ਬੰਦਾ ਹੁੰਦਾ ਸੀ ਉਹਨੂੰ ਕੋਠੜੀ ਦੇ ਅੰਦਰ, ਅੱਛਾ ਜਿਹੜਾ ਬਹੁਤ ਜ਼ਿਆਦਾ ਜਿਹਨੂੰ ਕਰਨਾ ਹੁੰਦਾ ਆਹ ਕੋਠੜੀ ਵੀ ਹੈ ਨਜ਼ਰਬੰਦ ਦੇ ਅੰਦਰ, ਜਿੱਦਾਂ ਅੱਜ ਸੈੱਲ ਹੁੰਦੇ ਨੇ ਜੇਲ੍ਹਾਂ ਦੇ ਅੰਦਰ ਇਹ ਫਾਂਸੀ ਵੱਲ ਨੂੰ ਕਰ ਦਿੱਤਾ ਜਾਂਦਾ, ਬਿਲਕੁਲ ਆਹ ਕੋਠੜੀ ਆ ਕੋਠੜੀ ਦੇ ਅੰਦਰ ਵੀ ਉਸ ਨੂੰ ਬੰਦ ਕਰ ਦਿੱਤਾ ਜਾਂਦਾ, ਇਹ ਕੋਠੜੀ ਹੈ ਇੱਕ ਤਰ੍ਹਾਂ ਦਾ ਸਜ਼ਾ ਦੇਣ ਦਾ ਤਰੀਕਾ ਹੋਇਆ ਕਰਦਾ ਸੀਗਾ। ਅਤੇ ਫਿਰ ਬਾਅਦ 'ਚ ਉਹਦਾ ਫੈਸਲਾ ਇੱਥੇ ਕੈਦ ਕਰਕੇ ਉਹਦਾ ਫੈਸਲਾ ਉਹਨੂੰ ਛੱਡਣ ਦੀ ਰਿਹਾਈ ਦਾ ਜਾਂ ਕੈਦ ਕਰਨ ਦਾ ਜਾਂ ਕੋਠੜੀ ਲਾਉਂਦਾ, ਉਹ ਤਖ਼ਤ 'ਤੇ ਬੈਠ ਕੇ ਜਿਹੜਾ ਤਖ਼ਤ ਤੁਹਾਨੂੰ ਦਰਸ਼ਨ ਕਰਾਏ ਸਨ ਪਹਿਲਾਂ ਉੱਥੇ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਆਪ ਕਰਿਆ ਕਰਦੇ ਸਨ, ਔਰ ਇਹ ਬਿਲਕੁਲ ਮਜ਼ਬੂਤੀ ਹੈ ਇਹਦੀ ਚਾਰੇ ਬੰਨਿਓ, ਔਰ ਕਿਸੇ ਬੰਨਿਓ ਇਹਦਾ ਹੋਰ ਕੋਈ ਰਸਤਾ ਨਹੀਂ, ਸਿਰਫ ਇੱਕੋ ਹੀ ਰਸਤਾ ਹੈ ਜਿੱਥੇ ਇਹ ਪੂਰਾ ਉਹਨਾਂ ਦਿਨਾਂ 'ਚ ਪਹਿਰਾ ਹੁੰਦਾ ਹੋਵੇਗਾ ਇਹ ਨਜ਼ਰਬੰਦੀ, ਔਰ ਖਾਲਸਾ ਰਾਜ ਦੀ ਸਿੱਖਾਂ ਦਾ ਪੰਜਾਬ ਦੇ ਉੱਤੇ ਰਾਜ ਕਰਨ ਦੀ ਇੱਕ ਤਰ੍ਹਾਂ ਦੀ ਇਹ ਨਿਸ਼ਾਨੀ ਹੈ ਪੂਰੀ ਦੀ ਪੂਰੀ। ਰਾਮਗੜ੍ਹੀਆ ਬੁੰਗੇ ਦੇ ਵਿੱਚ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਦੇ ਜਿਹੜਾ ਮਹਾਰਾਜੇ ਵਾਲਾ ਆਸਣ ਸੀ ਬਿਲਕੁਲ ਉਹਦੇ ਨਾਲ ਹੀ ਆ ਦੋ ਕਮਰੇ ਨੇ ਦੋਨੇ ਪਾਸੇ ਆਲੇ ਦੁਆਲੇ, ਤੁਹਾਨੂੰ ਇੱਕ ਪਾਸੇ ਦਾ ਕਮਰਾ ਤੁਹਾਡੇ ਨਾਲ ਸਾਂਝਾ ਕਰ ਰਿਹਾ। ਇਸ ਕਮਰੇ ਦੇ ਅੰਦਰ ਉਹਨਾਂ ਦਿਨਾਂ ਦੇ ਵਿੱਚ ਅਸਲਾ ਰੱਖਿਆ ਜਾਂਦਾ ਸੀ ਖਾਸ ਤੌਰ ਦੇ ਉੱਤੇ, ਔਰ ਮੈਂ ਉਸ ਕਮਰੇ ਦੇ ਅੰਦਰ ਹਾਂ, ਬਿਲਕੁਲ ਤਖ਼ਤ ਦੇ ਨਾਲ ਵਾਲਾ ਕਮਰਾ ਹੈ, ਇੱਥੇ ਅਸਲਾ ਰੱਖਿਆ ਜਾਂਦਾ ਸੀ, ਇਹ ਸ਼ਸਤਰ ਰੱਖੇ ਜਾਂਦੇ ਸਨ ਤਾਂ ਕਿ ਲੋੜ ਪਈ ਅਤੇ ਇੱਥੋਂ ਸ਼ਸਤਰਾਂ ਦੀ ਵੰਡ ਫੌਜੀਆਂ ਦੇ ਵਿੱਚ ਅਤੇ ਹਥਿਆਰਾਂ ਦੀ ਵੰਡ ਅਸਲੇ ਦੀ ਵੰਡ ਇਹ ਗੋਲੇ ਬਰੂਦ ਦੀ ਵੰਡ ਇੱਥੋਂ ਕੀਤੀ ਜਾ ਸਕੇ। ਇੱਕ ਇਹ ਕਮਰਾ ਹੈ, ਬਿਲਕੁਲ ਇੱਦਾਂ ਦਾ ਕਮਰਾ ਦੂਜੇ ਬੰਨੇ ਵੀ ਹੈ, ਉਸ ਕਮਰੇ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸਾਰਾ, ਕਿਉਂਕਿ ਅਸਲਾ ਵਗੈਰਾ ਇਹਨਾਂ ਕਮਰਿਆਂ ਦੇ ਵਿੱਚ ਹਥਿਆਰ ਮਹਾਰਾਜੇ ਦੀ ਆਪਣੀ ਤਾਬਿਆਂ ਦੇ ਵਿੱਚ ਰਿਹਾ ਕਰਦੇ ਸਨ ਤਾਂ ਕਿ ਲੋੜ ਪੈਣ 'ਤੇ ਫੌਜੀਆਂ ਨੂੰ ਜਿੱਥੇ ਜਿੱਥੇ ਜ਼ਰੂਰਤ ਹੋਵੇ ਉੱਥੇ ਉੱਥੇ ਭੇਜੇ ਜਾ ਸਕਣ। ਆਹ ਤਖ਼ਤ ਹੈ, ਬਿਲਕੁਲ ਨਾਲ ਵਾਲਾ ਕਮਰਾ ਸੀ, ਔਰ ਤਖ਼ਤ ਦੇ ਨਾਲ ਹੀ ਦੂਜੇ ਪਾਸੇ ਵੀ ਉੱਦਾਂ ਦਾ ਹੀ ਕਮਰਾ ਹੈ, ਔਰ ਇਹ ਨਾਲ ਦੀ ਹੋ ਕੇ ਕਮਰਾ ਬਿਲਕੁਲ ਪਿਛਲੇ ਪਾਸੇ ਤਖ਼ਤ ਦੇ ਵੀ ਜਾਂਦਾ ਹੈ। ਸਾਰੇ ਦੀ ਸਾਰੇ ਹਥਿਆਰ ਜਿਹੜੇ ਸਨ ਮਹਾਰਾਜ ਦੀ ਆਪਣੀ ਇੱਕ ਤਰ੍ਹਾਂ ਦੀ ਰਹਿਨਮਾਈ ਦੇ ਵਿੱਚ ਹੋਇਆ ਕਰਦੇ ਸਨ, ਔਰ ਇਹ ਪੂਰੇ ਦਾ ਪੂਰਾ ਇਹ ਕਮਰਾ ਜਿਹੜਾ ਉਹਨਾਂ ਦਿਨਾਂ 'ਚ ਹਥਿਆਰਾਂ ਨਾਲ ਭਰਿਆ ਹੁੰਦਾ ਹੋਵੇਗਾ ਵੱਡੀਆਂ ਫੌਜਾਂ ਦਾ ਮੁਕਾਬਲਾ ਕਰਨ ਦੇ ਲਈ, ਸੋ ਇੱਥੇ ਹਥਿਆਰ ਰੱਖੇ ਜਾਂਦੇ ਸਨ, ਔਰ ਇਹ ਹਥਿਆਰ ਦਰਬਾਰ ਸਾਹਿਬ ਦੀ ਰੱਖ ਲਈ ਹੁੰਦੇ ਸਨ, ਹਰਿਮੰਦਰ ਸਾਹਿਬ ਦੀ ਰੱਖ ਲਈ ਹੁੰਦੇ ਸਨ, ਅੰਮ੍ਰਿਤਸਰ ਦੀ ਰੱਖ ਲਈ ਹੁੰਦੇ ਸਨ, ਸਿੱਖਾਂ ਦੀ ਰੱਖ ਲਈ ਹੁੰਦੇ ਸਨ, ਖਾਸ ਤੌਰ ਦੇ ਉੱਤੇ ਜਦੋਂ ਕਦੇ ਕੋਈ ਹਮਲਾਵਰ ਚੜ੍ਹ ਕੇ ਆਵੇ ਉਹਨਾਂ ਦਾ ਮੁਕਾਬਲਾ ਇਸ ਬੁੰਗੇ ਵਿੱਚੋਂ ਕੀਤਾ ਜਾਂਦਾ ਸੀ, ਔਰ ਸਿੱਖਾਂ ਦੀ
ਪਿਰਤ ਰਹੀ ਹੈ, ਸਿੱਖਾਂ ਦੀ ਪਰੰਪਰਾ ਰਹੀ ਹੈ। ਇਸ ਵਿਰਸੇ ਦੀ ਰਾਮਗੜੀਆ ਬੰਗੇ ਦੀ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਮਗੜੀਆ ਭਾਈਚਾਰੇ ਦੇ ਸਹਿਯੋਗ ਦੇ ਨਾਲ, ਰਾਮਗੜੀਆ ਭਾਈਚਾਰਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਕਰ ਰਹੀ ਆ। ਔਰ ਪਿਛਲੇ ਦਿਨਾਂ ਦੇ ਵਿੱਚ ਇਹਦੀ ਸਾਂਭ ਸੰਭਾਲ ਕਰਨ ਦੇ ਲਈ, ਕਿਉਂਕਿ ਬੜੇ ਚਿਰ ਤੋਂ ਇਹਨੂੰ ਇਗਨੋਰ ਕੀਤਾ ਗਿਆ ਸੀ, ਹੁਣ ਇਹਦੀ ਮੁਰੰਮਤ ਹੋਣੀ ਸ਼ੁਰੂ ਹੋਈ ਆ। ਔਰ ਭਾਈ ਰਜਿੰਦਰ ਸਿੰਘ ਭੁੱਲਰ ਦੇ ਦੱਸਣ ਮੁਤਾਬਕ 80 ਲੱਖ ਰੁਪਇਆ ਹੁਣ ਤੱਕ ਖਰਚ ਕੀਤਾ ਜਾ ਚੁੱਕਾ ਆ ਪਿਛਲੇ ਸਾਲ ਦੇ ਵਿੱਚ ਹੀ। ਔਰ ਇੰਨਾ ਕੋਈ ਖਰਚਾ ਅਜੇ ਹੋਰ ਆਉਣਾ ਹੈ ਅਤੇ ਅਜੇ ਕੰਮ ਰਹਿੰਦਾ ਹੈ। ਤੁਹਾਡੇ ਸਾਹਮਣੇ ਮੁਰੰਮਤ ਚੱਲ ਰਹੀ ਹੈ, ਤੁਹਾਨੂੰ ਮੁਰੰਮਤ ਚੱਲਦੀ 20 ਬਾਰ ਜਾ ਕੇ ਦਿਖਾਈ ਜਾਵੇਗੀ। ਅਸੀਂ ਖੜ੍ਹੇ ਹਾਂ ਰਾਮਗੜੀਆ ਬੰਗੇ ਦੀ ਦੂਜੀ ਮੰਜ਼ਿਲ ਦੇ ਵਿੱਚ, ਤਖ਼ਤ ਜਿੱਥੇ ਜੱਸਾ ਸਿੰਘ ਰਾਮਗੜੀ ਦੇ ਬਿਲਕੁਲ ਤਖ਼ਤ ਦੇ ਪਿਛਵਾੜੇ ਬੰਨੇ, ਔਰ ਇਹ ਤਖ਼ਤ ਦੇ ਪਿਛਵਾੜੇ ਬੰਨੇ ਜਿੱਥੇ ਉਹਨਾਂ ਦਾ ਅਸਲਾਖਾਨਾ ਹੋਇਆ ਕਰਦਾ ਸੀ, ਜਿੱਥੇ ਬਰੂਦ ਰੱਖਿਆ ਜਾਂਦਾ ਸੀ, ਜਿੱਥੇ ਸ਼ਸਤਰ ਰੱਖੇ ਜਾਂਦੇ ਸਨ, ਬਿਲਕੁਲ ਉੱਥੇ ਖੜ੍ਹਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਦਾਸ ਸੰਗਤ ਟੀ ਵੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਉਚੇਚੇ ਤੌਰ 'ਤੇ ਰਣਜੀਤ ਸਿੰਘ ਜੀ ਰਾਣਾ ਜੀ ਨਾਲ, ਜਿਨ੍ਹਾਂ ਨੇ ਅੱਜ ਸਾਡੀ ਰਾਮਗੜੀਆ ਕੌਮ ਅਤੇ ਉਸ ਸ਼ਬਦ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਪਹਿਲਾਂ ਰਾਮਗੜ੍ਹ ਕਿਲ੍ਹਾ ਬਣਾਇਆ ਗਿਆ ਸੀ, ਜਿਹੜਾ ਕਿ ਤੁਸੀਂ ਵਾਰ ਵਾਰ ਸੁਣਿਆ ਹੈ ਕਿ ਰਾਮਗੜ੍ਹ ਕਿਲ੍ਹਾ ਜਿਹੜਾ ਹੈ ਉਹ ਜੱਸਾ ਸਿੰਘ ਰਾਮਗੜੀਏ ਨੇ ਬਣਾਇਆ ਸੀਗਾ। ਅਤੇ ਇਸੇ ਕਰਕੇ ਦਲ ਖਾਲਸੇ ਵੱਲੋਂ ਇਹ ਜਿਹੜੀ ਰਾਮਗੜ੍ਹ ਦੀ ਇੱਥੇ ਜਥੇਦਾਰ ਲਾਇਆ ਕਰਕੇ ਰਾਮਗੜੀਆ ਸ਼ਬਦ ਇੱਥੇ ਉਤਪੰਨ ਹੋਇਆ, ਅਤੇ ਇਹ ਜਿਹੜੀ ਪਦਵੀ ਹੈ ਇਹ ਸਾਨੂੰ ਮਿਲੀ ਹੈ। ਲੇਕਿਨ ਮੈਂ ਇੱਥੇ ਇਹ ਗੱਲ ਸਟ੍ਰੈਸ ਕਰਨੀ ਚਾਹੁੰਦਾ ਹਾਂ ਕਿ ਇਹ ਇੱਕ ਕਿਸੇ ਕਾਸਟ ਵੱਲੋਂ ਨਹੀਂ ਹੈ, ਇਹ ਸਿੱਖ ਕੌਮ ਦੀ ਜਿਹੜੀ ਇੱਕ ਬਹਾਦਰੀ ਸੀਗੀ ਉਸ ਵੇਲੇ, ਜਿਸ ਲਈ ਇਹ ਸਾਨੂੰ ਪਦਵੀ ਮਿਲੀ ਹੈ। ਅਤੇ ਮੈਂ ਸਮਝਦਾ ਕਿ ਇਹ ਕੁਈਨ ਵਿਕਟੋਰੀਆ ਤੋਂ ਘੱਟ ਪਦਵੀ ਨਹੀਂ ਹੈ। ਇਸ ਕਰਕੇ ਸਾਨੂੰ ਰਾਮਗੜੀਆ ਕੌਮ ਨੂੰ ਬੜਾ ਫਖਰ ਹੈ ਕਿ ਅਸੀਂ ਰਾਮਗੜੀਆ, ਔਰ ਜੋ ਸਿੱਖ ਕੌਮ ਹੈ ਉਹਦੇ ਅਸੀਂ ਅਟੁੱਟ ਇੱਕ ਅੰਗ ਆ, ਇੰਟੀਗਰਲ ਪਾਰਟ ਆਫ ਦੀ ਸਿੱਖ ਸਟ੍ਰੀਮ ਹੈ। ਅਤੇ ਮੈਂ ਹਰ ਸਿੱਖ ਨੂੰ, ਹਰ ਰਾਮਗੜੀਆ ਨੂੰ ਬੇਨਤੀ ਕਰਾਂ ਕਿ ਗੁਰੂ ਵਾਲੇ ਬਣ ਕੇ ਜੱਸਾ ਸਿੰਘ ਰਾਮਗੜੀਆ ਵੱਲੋਂ ਆਪਣੀ ਸਿੱਖ ਕੌਮ ਦੀ ਆਪਾਂ ਨੂੰ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਔਰ ਇੱਕ ਵਾਰ ਫਿਰ ਮੈਂ ਸੰਗਤ ਟੀ ਵੀ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਚਰੁੱਖਾ ਹੈ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਵਾਲੇ ਬੰਨੇ ਖੁੱਲ੍ਹਦਾ ਹੈ, ਔਰ ਇਹ ਵੀ ਬਿਲਕੁਲ ਚਰੁੱਖ ਹੈ ਜਿੱਦਾਂ ਬਾਕੀ ਚਰੁੱਖੇ ਨੇ ਥੋੜ੍ਹੇ ਥੋੜ੍ਹੇ ਵਿੱਥਾਂ ਦੇ ਬਾਅਦ ਹਰਿਮੰਦਰ ਸਾਹਿਬ ਦੀ ਰਾਖੀ ਲਈ ਖਾਸ ਤੌਰ ਦੇ ਉੱਤੇ, ਔਰ ਇਹ ਚਰੁੱਖੇ ਇਸ ਹਿਸਾਬ ਦੇ ਬਣਾਏ ਗਏ ਨੇ, ਇਹਨਾਂ ਦੇ ਵਿੱਚ ਅੰਦਰਲੇ ਬੰਨਿਓ ਬਿਲਕੁਲ ਤੋਪ ਫਿੱਟ ਕੀਤੀ ਜਾ ਸਕਦੀ ਹੈ ਜੇ ਲੋੜ ਪਵੇ ਤਾਂ ਬਾਹਰੋਂ ਆਏ ਹਮਲਾਵਰਾਂ ਦਾ ਮੁਕਾਬਲਾ ਕਰਨ ਦੇ ਲਈ, ਬੰਦੂਕਾਂ ਦੇ ਨਾਲ ਤੀਰਾਂ ਦੇ ਨਾਲ ਵੀ ਇੱਥੋਂ ਮੁਕਾਬਲਾ ਉਹਨਾਂ ਦਿਨਾਂ 'ਚ ਕੀਤਾ ਜਾਂਦਾ ਹੋਵੇਗਾ। ਔਰ ਇਹ ਆਮ ਸ਼ਾਂਤੀ ਦੇ ਦਿਨਾਂ ਦੇ ਵਿੱਚ ਜਦੋਂ ਕਿਤੇ ਕੀਰਤਨ ਦੀ ਗੱਲ ਹੋਵੇਗੀ ਉਦੋਂ ਇੱਥੋਂ ਕੀਰਤਨ ਵੀ ਹਰਿਮੰਦਰ ਸਾਹਿਬ ਦਾ ਸੁਣਿਆ ਜਾ ਸਕਦਾ ਹੈ, ਇਹਨਾਂ ਝਰੁੱਖਿਆਂ ਦੇ ਵਿੱਚੋਂ ਦਰਸ਼ਨ ਵੀ ਕੀਤੇ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਮਗੜੀਆ ਬੰਗੇ ਦੀ ਦੂਜੀ ਮੰਜ਼ਿਲ 'ਚ ਜਿੱਥੇ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਦਾ ਤਖ਼ਤ ਹੋਇਆ, ਬਿਲਕੁਲ ਉਹਦੇ ਸਾਹਮਣੇ ਇਹ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਲੱਗੇ ਦਿਸਦੇ ਨੇ, ਔਰ ਸਾਰੇ ਗੋਲੀਆਂ ਦੇ ਨਿਸ਼ਾਨ ਨੇ, ਔਰ ਗੋਲੀਆਂ ਦੇ ਨਿਸ਼ਾਨ ਜੂਨ 1984 ਦੀ ਯਾਦ ਹੈ ਜਿਹੜੀ ਅਜੇ ਤੱਕ ਰਾਮਗੜੀਆ ਬੰਗੇ ਦੇ ਅੰਦਰ ਇਹ ਕੈਂਪ ਕੀਤੀ ਗਈ ਆ। ਜਦੋਂ ਆਪਾਂ ਦੇਸ਼ਾਂ ਵਿਦੇਸ਼ਾਂ ਤੋਂ ਆਈਏ ਜਿੱਥੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਉੱਥੇ ਰਾਮਗੜੀਆ ਬੰਗੇ ਦੇ ਦਰਸ਼ਨ ਵੀ ਕਰਿਆ ਕਰੀਏ, ਅਤੇ ਨਾਲ ਨਾਲ ਉਸ ਤਖ਼ਤ ਦੇ ਦਰਸ਼ਨ ਕਰਿਆ ਕਰੀਏ ਜਿੱਥੋਂ ਪਤਾ ਲੱਗੇ ਕਿ ਕਦੀ ਅਸੀਂ ਵੀ ਤਾਜ਼ਾ ਤਖ਼ਤਾਂ ਵਾਲੇ ਸਨ। ਔਰ ਨਾਲ ਨਾਲ ਇਹ ਵੀ ਦੇਖੀਏ ਕਿ ਜੂਨ 1984 ਦੇ ਦਰਬਾਰ ਸਾਹਿਬ ਦੇ ਉੱਤੇ ਜਦੋਂ ਇਹ ਅਟੈਕ ਕੀਤਾ ਗਿਆ ਸੀ ਉਦੋਂ ਦੇ ਗੋਲੀਆਂ ਦੇ ਨਿਸ਼ਾਨ ਰਾਮਗੜੀਆ ਬੁੰਗੇ ਨੇ ਵੀ ਆਪਣੀ ਛਾਤੀ ਦੇ ਉੱਤੇ ਸਹੇ ਨੇ, ਬਿਲਕੁਲ ਉਹਦੇ ਸਾਹਮਣੇ ਜਿੱਥੇ ਮਹਾਰਾਜ ਜੱਸਾ ਸਿੰਘ ਰਾਮਗੜੀਆ ਤਖ਼ਤ 'ਤੇ ਬੈਠਿਆ ਕਰਦੇ ਸਨ। ਵਾਹਿਗੁਰੂ ਜੀ ਕੀ ਫਤਿਹ। ਰਾਮਗੜੀਆ ਬੁੰਗਾ ਦੀ ਅਸੀਂ ਜਿਹੜੀ ਸਭ ਤੋਂ ਥੱਲੇ ਵਾਲੀ ਥੱਲੜੇ ਬੰਨੇ ਜਿਹੜੀ ਕਹਿਣੀ ਚਾਹੀਦੀ ਹੈ ਸਭ ਤੋਂ ਪਹਿਲੀ ਮੰਜ਼ਿਲ ਹੈ ਉੱਥੇ ਜਾ ਰਹੇ ਹਾਂ। ਜਿਹੜੀ ਤਖ਼ਤ ਵਾਲੀ ਮੰਜ਼ਿਲ ਸੀ ਉਹ ਦੋ ਮੰਜ਼ਿਲਾਂ ਥੱਲੇ ਅਸੀਂ ਉੱਤਰ ਚੁੱਕੇ ਹਾਂ। ਉਹ ਜ਼ਮੀਨ ਤੋਂ 15 ਪੌੜੀਆਂ ਉੱਤਰ ਕੇ ਥੱਲੇ ਸੀ ਤਖ਼ਤ, 17 ਪੌੜੀਆਂ ਉੱਤਰ ਕੇ ਥੱਲੇ ਸੀ ਸਾਰਾ। ਔਰ ਇਹ ਅਸੀਂ ਸਾਰੇ ਜਿਹੜੇ 17 ਪੌੜੀਆਂ ਉੱਤਰ ਕੇ ਉਹ ਸੀ, ਇੱਕ ਹੋਰ ਪੌੜੀਆਂ ਉੱਤਰ ਕੇ ਆਏ ਅਤੇ ਹੁਣ ਤੀਜੀ ਮੰਜ਼ਿਲ ਦੀ ਥੱਲੇ ਵੱਲ ਨੂੰ ਜਾ ਰਹੀ ਆ। 17 ਪੌੜੀਆਂ ਹੋਰ ਥੱਲੇ ਜਾਣ ਵਾਲੀ ਗੱਲ ਹੈ। ਟੋਟਲ ਮਿਲਾ ਕੇ 51 ਪੌੜੀਆਂ ਜ਼ਮੀਨ ਤੋਂ ਥੱਲੇ ਤੱਕ ਬਿਲਡਿੰਗ ਬਣੀ ਹੋਈ। ਮੈਂ ਅਤੇ ਮੇਰੇ ਨਾਲ ਇੱਥੋਂ ਦੇ ਸੇਵਾ ਸੰਭਾਲ ਕਰ ਰਹੇ ਨੇ ਜਿਹੜੇ ਭਾਈ ਰਜਿੰਦਰ ਸਿੰਘ ਭੁੱਲਰ ਜੀ, ਉਹ ਨੇ ਔਰ ਸਾਨੂੰ ਦਿਖਾ ਰਹੇ ਨੇ ਰਾਮਗੜੀਆ ਬੰਗਾ, ਔਰ ਅਸੀਂ ਬਿਲਕੁਲ ਥੱਲੜੇ ਤੀਜੀ ਮੰਜ਼ਿਲ ਜਿਹੜੀ ਆ, ਜਿਹੜੀ ਸਭ ਤੋਂ ਆਖਰੀ ਮੰਜ਼ਿਲ ਹੈ, ਉੱਥੇ ਜਾ ਰਹੇ ਹਾਂ। ਔਰ ਸ਼ਾਂਤ ਦੇਖਣ ਵਾਲੀ ਗੱਲ ਇਹ ਆ ਕਿ ਇੱਥੇ ਬਿਲਕੁਲ ਇਸ ਮੰਜ਼ਿਲ ਦੀ ਸਾਂਝ ਵੀ ਜਿਹੜੀ ਆ ਉਹ ਖੂਹ ਦੇ ਨਾਲ, ਜਿਹੜੀ ਮੈਂ ਉੱਤੇ ਗੱਲ ਕੀਤੀ ਕਿ ਹਰ ਮੰਜ਼ਿਲ ਜਿੰਨੀਆਂ ਮੰਜ਼ਿਲਾਂ ਨੇ ਹਰ ਮੰਜ਼ਿਲ ਦੇ ਉੱਤੇ ਖੂਹ ਦੀ ਸਾਂਝ ਪਾਈ ਗਈ ਸੀ, ਔਰ ਇੱਥੋਂ ਵੀ ਖੂਹ ਦੀ ਸਾਂਝ ਹੈ। ਔਰ ਉਹਨਾਂ ਦਿਨਾਂ 'ਚ ਹੁਣ ਬੇਸ਼ੱਕ ਪਾਣੀ ਨਹੀਂ ਹੈ, ਪਰ ਉਹਨਾਂ ਦਿਨਾਂ ਵਿੱਚ ਇਸ ਮੰਜ਼ਿਲ ਦੇ ਉੱਤੇ ਪਾਣੀ ਬਿਲਕੁਲ ਬਾਲਟੀ ਨਾਲ ਹੀ ਇੱਥੋਂ ਖਿੱਚਿਆ ਜਾ ਸਕਦਾ ਹੋਵੇਗਾ, ਜਿੰਨਾ ਕੁ ਉੱਚਾ ਜਿੰਨਾ ਕੋਈ ਨੇੜੇ ਤੱਕ ਇਹ ਮੰਜ਼ਿਲ ਬਿਲਕੁਲ ਖਿੱਚ ਕੇ, ਔਰ ਪਾਣੀ ਦੇ ਨਾਲ ਕਿਤੇ ਉੱਦਾਂ ਦਾ ਪਾਣੀ ਖਿੱਚਣਾ ਪਵੇ, ਬਿਲਕੁਲ ਇਸ ਮੰਜ਼ਿਲ ਤੱਕ ਹੀ ਪਾਣੀ ਆ ਜਾਂਦਾ ਹੋਵੇਗਾ। ਔਰ ਇਹ ਪਾਣੀ ਦਾ ਮਹੱਤਵ ਲੜਾਈ ਦੇ ਦਿਨਾਂ 'ਚ ਬਹੁਤ ਹੁੰਦਾ, ਖੂਹ ਨੂੰ ਬਿਲਕੁਲ ਥੱਲੇ ਜਾ ਲੱਗਦੀ ਆ, ਔਰ 51 ਪੌੜੀਆਂ ਧਰਤੀ ਤੋਂ ਉੱਤਰ ਕੇ ਥੱਲੇ ਜਾ ਕੇ ਤੱਕ ਇਹ
मंजिल है, सब तो सन्नड़ी मंजिल जिहड़ी इह है, इहनू एक तरह की नीहां दे विच नाल नाल खुजी हुई। और इत्थे भी देखो किन्नी मजबूती है, आले ने लगे हुए, वड्डा एक आला है अलमारी दा ते बाकी आले आले दुआले लगे हुए ने, और जंग दे दिनां च और मजबूत कंधां ने, इत्थे भी तीन तीन फुट चौड़ियां कंधां इत्थे भी ने। असीं धरती तो हुण तकरीबन 51 ते 3 3 ते खूह वाली पौड़ी बाकी 4 55 पौड़ियां धरती तो भी थले आ चुके हैं, और ये एक तरह का तरातल है रामगढ़िया बुंगे का जिहड़ा खूह दे नाल बिल्कुल जाके लगता है, और इत्थों बिल्कुल पानी खूह का उन्होंने दिनों जरूर खिंचा जाता होगा। हुण बेशक खूह सुक गया है पर खूह नूं खोलिया जा सकता वैसे जे जतन किया जाए। रजिंदर सिंह भुल्लर जी आख रहे हैं कि इस खूह नूं चालू भी किया जाना है, इहदी मरम्मत चलन तो बाद और इहदा पानी भी चलाया जाएगा। बिल्कुल पुरातन विरसे के तौर पर उदा ही कायम रखा जाएगा। हुण आपां उतरियां मंजिलां ला के तुहानूं उन्होंने भी दर्शन कराउंदे। वाहेगुरू जी का खालसा, वाहेगुरू जी की फतेह। खालसा जी, हर कौम दीआं निशानियां हुंदीआं ने। एक निशानी हुंदी है इतिहास जो किताबां च लिखिया जांदा, दूसरा जो उन्हां दीआं बनाईआं होईआं चीज़ां दा निशानियां हुंदीआं, जिन्हां दे विचों रामगढ़िया सिख कौम महाराज जस्सा सिंह रामगढ़िया उन्हां दा बनाया बुंगा जो कि अज तक भी कायम है, वह अणगौला पिया सीगा। उन्हां नूं बनाउण वास्ते मैं कहिंदा भी रामगढ़िया सारीआं सभावां तो उहदे नाल नाल श्रोमणी कमेटी दी तो उहदे नाल नाल मैं संगत टीवी दा बहुत धन्नवादी हां जिन्हां ने उह रामगढ़िया बुंगे नूं मुड़ के लोकां दे दर्शनां दे वास्ते बनाउण लई उपराला कीता। तो संगत टीवी का बहुत धन्यवाद है। तो आप एक सिख कौम की निशानी है, सानू वो निशानी तो पता लगता भी साढ़े महाराजा हुए आ। तो मैं सब का बहुत धन्यवादी हाँ संगत टीवी का। वाहेगुरू जी का खालसा, वाहेगुरू जी की। चंगी नुकते तो एक गल होर तुहाडे नाल सांझी करदा जावां कि इस मंजिल के उत्ते जिथे तक 51 ते 4 55 पौड़ियां तक आउंदे, इत्थों भी खूह वल नूं जाण नूं होर पौड़ियां बणीआं होईआं ने। खूह दे विच उतरिया जा सकता है, पौड़ियां दे राही उत्थों पानी भरिया जा सकता है। यह जिहड़ा उदों दी इक तरह की तकनीक सी जंग दी जिहदे कि महाराज जस्सा सिंह रामगढ़िया मार सन, और इसे करके शायद उन्हां दी रियासत जिहड़ी सी उस समें दे विच सरमोर रियासतां दे विच गिणी जांदी सी उन्हां दे समें दे विच। और यह बुंगा भी इक्को इक बुंगा जिहड़ा उदों दी हर नस्ल दे उदों बुंगे सन दरबार साहिब दे आले दुआले, पर 84 बुंगे सन जिहड़े वख-वख जथिआं दे वी बुंगे सन, और कि सारे समय के नाल जिहड़े निश्चित अनुभूत हो गए जां ढा दिते गए जां ढह ढेरी कर दिते गए, पर यह बुंगा इन्ना मजबूत है कि अज भी खड़ा है ते अपनी पूरी शान दे नाल खड़ा है। हुण इहदी मरम्मत हो रही है ते आउण वाले समय दे विच इहदी शान चमकेगी। यह सिख राज की इको एक निशानी है, एक किले के तौर पर एक बचेगी जिहड़ी यादगारी के तौर पर कि दरबार साहिब दी राखी सिंह किवें करिया करदे सन, आले दुआले बुंगे ला के। यह उन्हां दिनां दी जदों साडे पल्ले ताकत होया करदी सी, शक्ति होया करदी सी, राज दी शक्ति होया करदी सी, इह उदों दी इक निशानी है रामगढ़िया बुंगा। ये बुंगे की सेवा जिहड़ी है पुरातन विभाग आर्किटेक्ट ते प्लस टैक्निकल इंजीनियर जिहड़े असी लोग नाल इन्हां दा काम करवाया, और ये बुंगे दे विच काफ़ी त्रेड़ां आ चुकी हैं। 300 साल पुराना ये किला है, बुंगा है, और इहदे विच जिहड़ा असी रॉड जिहड़े आ स्टेनलैस स्टील जां मैटल है उहदे सारे इहनूं लॉकिंग कीता, जिन्नियां वॉलां क्रैक होईआं उहनूं असी लॉकिंग करके ते मुड़ के इहनूं इहदी लाइफ जिहड़ी है उह वधाई जा रही है। वाहिगुरू जी का खालसा, वाहिगुरू जी की फतेह। संगत टीवी अते सरदार रणजीत सिंह राणा जी दे अते उहनां दी टीम दे बहुत धन्नवादी हाँ जो कि इहनां ने ये फिल्म बुंगियां दे बारे फिल्म तैयार कीती है। बाकी हिस्टरी बारे तो आप सारिया तो विचार सरवण कर ही लाए हैं, हिस्टरी बारे बहुत कुछ दस्या गया है, पर मैं इसकी ये शलाघा करनी चाहती हाँ कि मार्च विच बुंगे देखण जाण दा समां मिलिया पर मैनू बैक प्रॉब्लम होण करके मैं नीचे बुंगे देखण नहीं जा सकी। सुखी साहब तो सारा पुछया कि किस तरह की उत्थे देखिया, सिल देखी, सारा कुछ देखिया, ते के साडियां जो उत्थे हिस्ट्री दीआं चीज़ां सन वो बड़े साडे लई माण वाली गल है। पर जो होर भी मेरे वर्गे बहुत सारे लोग होणगे जो कि नीचे ज़्यादा पौड़ियां होण दे कारण नीचे उतर के जाके देख नहीं सकते, उन्हां वास्ते ये जो फिल्म तैयार कीती गई है वो सारे देख सकते हैं। थोड़ा देखण दा समां मिलिया है, फिल्म जो देखी है उस दे विच किताबां पढ़नियाँ पढ़ के उसनू गैस करना कुछ होर चीज़ है, जो उसनू देख लेना वह कुछ होर चीज़ है। बहुत ही खुशी हुई है कि ये संगत टीवी अते रणजीत सिंह राणा होनी
ਅਤੇ ਉਹਨਾਂ ਦੀ ਟੀਮ ਨੇ ਇਹ ਉਪਰਾਲਾ ਕੀਤਾ, ਸਾਰਾ ਕੁਝ ਸਾਨੂੰ ਦਿਖਾਇਆ, ਦੇਖ ਕੇ ਬਹੁਤ ਖੁਸ਼ੀ ਹੋਈ। ਸੋ ਇਹਨਾਂ ਦਾ ਕੋਟ ਕੋਟ ਧੰਨਵਾਦ ਹੈ ਕਿ ਇਹਨਾਂ ਨੇ ਇਹ ਸਾਰਾ ਕੁਝ ਸਾਨੂੰ ਦਿਖਾਉਣ ਦਾ ਮੌਕਾ ਦਿੱਤਾ। ਬਹੁਤ ਹੀ ਖੁਸ਼ੀ ਹੈ, ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਸਿੱਖ ਕੌਮ ਨੂੰ ਵੱਧ ਤੋਂ ਵੱਧ ਉੱਪਰ ਚੁੱਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਰਾਮਗੜੀਆ ਬੁੰਗੇ ਦੀ ਥੱਲੜੇ ਬੰਨਿਓ ਦੂਜੀ ਮੰਜ਼ਿਲ ਹੈ, ਜਿਹੜੀ ਮੰਜ਼ਿਲ ਤੁਹਾਨੂੰ ਥੱਲੜੇ ਬੰਨਿਓ ਪਹਿਲੀ ਮੰਜ਼ਿਲ ਦਿਖਾਈ ਧਰਾਤਲ ਵਾਲੀ। ਧਰਾਤਲ ਤੋਂ ਬਾਅਦ ਦੂਜੀ ਮੰਜ਼ਿਲ ਹੈ, ਥੱਲੇ ਤੱਕ 51 ਪੌੜੀਆਂ ਸਨ, ਇੱਥੇ ਤੱਕ 34 ਪੌੜੀਆਂ ਨੇ ਥੱਲੇ ਆਪਾਂ ਜ਼ਮੀਨ ਤੋਂ 34 ਪੌੜੀਆਂ ਤੱਕ ਹਾਂ। ਔਰ ਖੂਹ ਵੱਲੋਂ ਜਿਹੜੇ ਬਣਾਏ ਗਏ ਨੇ ਟ੍ਰਾਇੰਗਲ ਦੇ ਤੌਰ 'ਤੇ, ਟੈਪਰ ਜਿਹੜੇ ਇੱਕ ਤਰ੍ਹਾਂ ਦੇ ਤਿਰਛੇ ਕਹਿਣਾ ਚਾਹੀਦਾ ਪੰਜਾਬੀ ਦੇ ਵਿੱਚ, ਕਿ ਤਿਰਛੇ ਤੌਰ 'ਤੇ ਜਿਹੜੇ ਬਣਾਏ ਗਏ ਨੇ, ਜਿੱਥੋਂ ਹਵਾ ਆ ਸਕਦੀ ਹੈ ਖੂਹ ਦੀ, ਕਿਉਂਕਿ ਉੱਤੇ ਧਰਤੀ ਨਾਲ ਜੁੜਿਆ ਹੋਇਆ। ਖੂਹ ਦੇ ਵਿੱਚ ਜਿਹੜੀ ਹਵਾ ਆਉਂਦੀ ਹੈ ਬਿਲਕੁਲ ਖੂਹ ਤੋਂ ਠੰਡੇ ਪਾਣੀ ਤੋਂ ਠੰਡੀ ਹਵਾ ਹੋ ਕੇ ਅੰਦਰ ਆਵੇ, ਔਰ ਇੱਥੇ ਬਿਲਕੁਲ ਅੱਜ ਵੀ ਬੇਸ਼ੱਕ ਉਦੋਂ ਤਾਂ ਬਹੁਤ ਸ਼ਾਂਤੀ ਹੁੰਦੀ, ਅੱਜ ਵੀ ਇੱਥੇ ਪੂਰੇ ਦੀ ਪੂਰੀ ਸ਼ਾਂਤੀ ਹੈ, ਇਕਾਂਤ ਹੈ, ਇੱਥੇ ਬੈਠ ਕੇ ਭਜਨ ਬੰਦਗੀ ਵੀ ਕੀਤੀ ਜਾ ਸਕਦੀ ਹੈ, ਔਰ ਪਰਮਾਤਮਾ ਨਾਲ ਜੁੜਿਆ ਜਾ ਸਕਦਾ, ਅੰਤਰਾਤਮੇ ਨਾਲ ਜੁੜਿਆ ਜਾ ਸਕਦਾ, ਔਰ ਠੰਡੀ ਅਤੇ ਸਵੱਛ ਹਵਾ ਇਸ ਦੂਜੀ ਮੰਜ਼ਿਲ ਤੱਕ ਧਰਤੀ ਦੀ, ਯਾਨੀ ਕਿ ਜਦੋਂ 55 ਪੌੜੀਆਂ ਥੱਲੇ ਸਨ ਉਦੋਂ ਵੀ ਸਵੱਛ ਹਵਾ ਸੀ, ਅਤੇ ਇੱਥੇ 34 ਪੌੜੀਆਂ ਜਦੋਂ ਆਇਆ ਉਦੋਂ ਵੀ ਸਵੱਛ ਹੈ। ਇੱਕ ਤਰ੍ਹਾਂ ਦਾ ਕਾਰੀਗਰੀ ਦਾ, ਕਲਾਕਾਰੀ ਦਾ ਇੱਕ ਬਹੁਤ ਸੁੰਦਰ ਨਮੂਨਾ ਹੈ, ਅਤੇ ਇਹਦੀ ਜਿਹੜੀ ਮੁਰੰਮਤ ਸਾਂਭ ਸੰਭਾਲ ਹੋ ਰਹੀ ਹੈ, ਉਹਦੇ 'ਚ ਯੂਕੇ ਅਤੇ ਇੰਡੀਆ ਅਤੇ ਯੂਰਪ ਦੀਆਂ ਸੰਗਤਾਂ ਦਾ ਵੀ ਆਪਣਾ ਸਹਿਯੋਗ ਹੈ। ਭਾਈ ਰਜਿੰਦਰ ਸਿੰਘ ਭੁੱਲਰ ਜੀ, ਓਂਕਾਰ ਸਿੰਘ ਸੰਧੂ ਜੀ ਜਦੋਂ ਇੰਗਲੈਂਡ ਦੇ ਵਿੱਚ ਆ ਕੇ ਸਿੱਖ ਸੰਗਤਾਂ ਨੂੰ ਮਿਲੇ ਸਨ, ਅਤੇ ਸਿੱਖ ਸੰਗਤਾਂ ਨੇ ਵੱਖ ਵੱਖ ਰਾਮਗੜੀਆਂ ਸਭਾਵਾਂ ਨੇ ਵੀ ਵੱਡੇ ਪੱਧਰ 'ਤੇ ਉਦੋਂ ਮਦਦ ਕੀਤੀ ਸੀ। ਆਉਣ ਦਾ ਹੋਲ ਸਾਰੀਆਂ ਸਿੱਖ ਸੰਗਤਾਂ ਇਸ ਧਰੋਹਰ ਨੂੰ ਸੰਭਲਣ ਦੇ ਲਈ ਵਚਨਬੱਧ ਹੋ ਕੇ ਤੁਰ ਰਹੀਆਂ ਨੇ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਕੱਲੀ ਪ੍ਰਵਾਨਗੀ ਨਹੀਂ, ਪੂਰਾ ਪੂਰਾ ਸਾਥ ਦਿੱਤਾ ਜਾ ਰਿਹਾ, ਸਹਿਯੋਗ ਦਿੱਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਤੀ ਧੰਨਵਾਦੀ ਆ ਸੰਗਤ ਟੀਵੀ ਦਾ, ਔਰ ਇਹ ਵਧਾਈ ਦੇ ਪਾਤਰ ਹਨ ਜਿਨ੍ਹਾਂ ਨੇ ਇਹ ਸ਼ਾਨਦਾਰ ਉਪਰਾਲਾ ਕਰਕੇ ਡਾਕੂਮੈਂਟਰੀ ਮਹਾਰਾਜਾ ਜੱਸਾ ਸਿੰਘ 'ਤੇ ਤਿਆਰ ਕੀਤੀ ਆ, ਔਰ ਸੰਗਤਾਂ ਦੇ ਚਰਨਾਂ 'ਚ ਪੇਸ਼ ਕਰ ਰਹੇ ਆ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਜੇ ਰਾਮਗੜੀਏ ਬੁੰਗੇ ਦੀਆਂ ਧਰਾਤਲ ਦੇ ਵੱਲੋਂ ਜਿੱਦਾਂ ਅਸੀਂ ਤੁਹਾਨੂੰ ਦਿਖਾਈ ਸ਼ੁਰੂ ਕੀਤੀ, ਧਰਾਤਲ ਵੱਲੋਂ ਪਹਿਲੀ ਮੰਜ਼ਿਲ ਸੀ ਜਿੱਥੇ ਖੂਹ ਸੀ, ਦੂਜੀ ਮੰਜ਼ਿਲ ਵੀ ਤੁਹਾਨੂੰ ਦਿਖਾਈ ਹੈ ਜਿਹੜੀ ਧਰਤੀ ਤੋਂ 34 ਪੌੜੀਆਂ ਸੀ, ਇਹ ਤਕਰੀਬਨ ਧਰਤੀ ਤੋਂ 17 ਪੌੜੀਆਂ ਥੱਲੇ ਹੈ, ਔਰ ਇਹ ਮੰਜ਼ਿਲ ਤੁਹਾਨੂੰ ਪਹਿਲਾਂ ਇੱਥੇ ਸ਼ੁਰੂ ਕੀਤੀ ਗਈ ਸੀ ਗੱਲ। ਇਸ ਮੰਜ਼ਿਲ ਦੀ ਜਿਹੜੀ ਸਭ ਤੋਂ ਖੁੱਲ੍ਹੀ ਮੰਜ਼ਿਲ ਹੈ, ਜਿੱਥੇ ਖੂਹ ਵੀ ਪਹੁੰਚਦਾ ਹੈ, ਜਿੱਥੇ ਤਹਿਖਾਨਾ, ਜਿੱਥੇ ਕੈਦ ਕੀਤਾ ਜਾਂਦਾ ਉਹ ਨਜ਼ਰਬੰਦੀ ਵਾਲਾ ਵੀ ਹੈ, ਔਰ ਇੱਥੇ ਅਸਲਾ ਵੀ ਰੱਖਿਆ ਜਾਂਦਾ, ਬਰੂਦ ਵੀ ਰੱਖਿਆ ਜਾਂਦਾ ਸੀ, ਔਰ ਇੱਥੇ ਹੀ ਅਨਾਜ ਪਾਣੀ ਵੀ ਜਮ੍ਹਾਂ ਕੀਤਾ ਜਾਂਦਾ ਸੀ, ਔਰ ਇੱਥੇ ਹੀ ਇਸੇ ਮੰਜ਼ਿਲ ਦੇ ਉੱਤੇ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦਾ ਇਹ ਤਖ਼ਤ ਸੀ, ਔਰ ਤੁਸੀਂ ਦੇਖਦੇ ਜਾਓ ਇਹਦੇ 'ਚ ਪੂਰੇ ਪੂਰੇ ਯਾਨੀ ਕਿ, ਔਰ ਇੱਥੇ ਬੈਠ ਕੇ ਇੱਕ ਤਰ੍ਹਾਂ ਦੀਆਂ ਜੰਗ ਦੀਆਂ ਤਿਆਰੀਆਂ ਸਨ। ਦੀਵਾਨਖਾਨਾ ਆਮ ਵਾਲੀ ਗੱਲ ਅਤੇ ਦੀਵਾਨਖਾਨਾ ਖਾਸ ਵਾਲੀ ਗੱਲ ਵੀ ਇੱਥੇ ਆ, ਬਿਲਕੁਲ ਤਖ਼ਤ ਦੇ ਸਾਹਮਣੇ, ਜਿੱਥੇ ਦੀਵਾਨਖਾਨਾ ਆਮ ਵਾਲੀ ਗੱਲ, ਜਿੱਥੇ ਆਮ ਲੋਕ ਆ ਕੇ ਬੈਠ ਸਕਦੇ, ਦੀਵਾਨਖਾਨਾ ਖਾਸ ਵਾਲੀ ਗੱਲ, ਜਿਹੜੀ ਮੰਜ਼ਿਲ ਦੇ ਵਿੱਚੋਂ ਅਸੀਂ ਲੰਘ ਕੇ ਆਏ ਹਾਂ। ਸੋ ਇਹਦੇ ਵਿੱਚ ਹੀ ਨੇ ਸਾਰੀਆਂ, ਔਰ ਇਹ ਜਦੋਂ, ਔਰ 3.5 ਫੁੱਟ ਚੌੜੀਆਂ ਇਹ ਕੰਧਾਂ ਨੇ ਜਿਹਦੇ ਉੱਤੇ ਇਹ ਸਾਰਾ ਇਹ ਮੰਜ਼ਿਲਾਂ ਖੜ੍ਹੀਆਂ ਕੀਤੀਆਂ ਗਈਆਂ, ਔਰ ਜਿਹਦੇ ਉੱਤੇ ਬੁਰਜ ਖਲੋਤਾ, ਸਾਰਾ ਬਿਲਡਿੰਗ ਖਲੋਤੀ, ਅਤੇ ਬਾਅਦ 'ਚ ਬੁਰਜ ਵੀ ਖਲੋਤਾ ਹੈ। ਬੁਰਜ ਜਿਹੜਾ 156 ਫੁੱਟ ਧਰਤੀ ਤੋਂ ਉੱਚਾ ਹੈ, ਤਖ਼ਤ ਇਹ ਜਿਹੜਾ ਧਰਤੀ ਤੋਂ ਥੱਲੜੇ ਬੰਨੇ ਤੀਜੀ ਮੰਜ਼ਿਲ ਦੇ ਉੱਤੇ ਹੈ, ਔਰ ਜੇ ਕਦੇ ਜ਼ਮੀਨ ਵਾਲੇ ਬੰਨੇ ਗਣੀਏ ਤਾਂ ਦੂਜੀ ਮੰਜ਼ਿਲ ਹੈ। ਦਰਬਾਰ ਸਾਹਿਬ ਤੋਂ 17 ਪੌੜੀਆਂ ਕਰੀਬ ਕਰੀਬ 17 ਫੁੱਟ ਨੀਵਾਂ ਹੈ ਇਹ ਬੁਰਜ ਤੋਂ, ਅਸੀਂ ਧਰਤੀ ਤੋਂ 17 ਫੁੱਟ ਥੱਲੇ ਹਾਂ ਧਰਤੀ ਤੋਂ, ਔਰ ਜਿਹੜੀ ਧਰਾਤਲ ਹੈ ਧਰਤੀ ਦਾ ਉਦੋਂ 17 ਫੁੱਟ ਥੱਲੇ ਆ। ਇਹ ਥੱਲੜੇ ਵੱਲੋਂ ਜੇ ਗਣੀਆਂ ਸ਼ੁਰੂ ਕਰੀਏ ਤਾਂ ਇਹ ਤੀਜੀ ਮੰਜ਼ਿਲ ਹੈ ਰਾਮਗੜੀ ਬੁੰਗੇ ਦੀ, ਜੇ ਧਰਤੀ ਵੱਲੋਂ ਵੀ ਗਣੀਏ ਤਾਂ ਇਹ ਦੂਜੀ ਮੰਜ਼ਿਲ ਹੈ। ਇਹ ਜੋ ਇਤਿਹਾਸ ਦਾ ਸੁਨਹਿਰੀ ਪੰਨਾ ਹੈ, ਇਹ ਸੰਗਤ ਟੀਵੀ ਨੇ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਰਾਣਾ ਨੇ ਇਸ ਨੂੰ ਇਸ ਡਾਕੂਮੈਂਟਰੀ ਵਿੱਚ ਵਿਸਥਾਰ ਨਾਲ ਦੱਸਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸੰਗਤ ਟੈਲੀਵਿਜ਼ਨ, ਅਤੇ ਸੰਗਤ ਟੈਲੀਵਿਜ਼ਨ ਦੀ ਟੀਮ ਇਸ ਸਮੇਂ ਸਤਿਗੁਰੂ ਵੱਲੋਂ ਵਸਾਏ ਗਏ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਵਿਚਰ ਰਹੀ ਹੈ, ਔਰ ਆਪ ਸਾਹਿਬ ਦਰਸ਼ਨ ਕਰ ਰਹੇ ਹੋ ਸ਼੍ਰੀ ਹਰਿਮੰਦਰ ਸਾਹਿਬ ਦੇ, ਬਿਲਕੁਲ ਜਿਹੜਾ ਵਿਊ ਦੂਰੋਂ ਨਜ਼ਰ ਆਉਂਦਾ ਹੈ, ਔਰ ਅੰਮ੍ਰਿਤਸਰ ਦਾ ਸਾਰਾ ਤੁਹਾਨੂੰ ਵਿਊ ਦਿਖਾਇਆ ਜਾ ਰਿਹਾ। ਹਰਿਮੰਦਰ ਸਾਹਿਬ ਦੇ ਨਾਲ ਹੀ ਜੇ ਤੁਸੀਂ ਦੇਖਦੇ ਜਾਓ, ਦਰਸ਼ਨ ਕਰਦੇ ਜਾਓ, ਸਰੋਵਰ ਨਜ਼ਰ ਆ ਰਿਹਾ ਹੈ, ਪਰਿਕਰਮਾ ਨਜ਼ਰ ਆ ਰਹੀ ਹੈ, ਪਿਛਲੇ ਬੰਨੇ ਗੁਰਦੁਆਰਾ ਗੁਰੂ ਕੇ ਮਹਿਲ ਵੀ ਨਜ਼ਰ ਆ ਰਿਹਾ, ਉਹਦੇ ਗੁੰਬਦ ਨਜ਼ਰ ਆ ਰਹੇ ਨੇ, ਔਰ ਮੀਰੀ ਪੀਰੀ ਦੇ ਦੋ ਜਿਹੜੇ ਨਿਸ਼ਾਨ ਸਾਹਿਬ ਹਰਗੋਬਿੰਦ ਪਾਤਸ਼ਾਹ ਜੀ ਨੇ ਚਲਾਏ ਸੀ ਉਹ ਨਜ਼ਰ ਆ ਰਹੇ ਨੇ ਅਕਾਲ ਤਖ਼ਤ ਸਾਹਿਬ ਦੇ ਉੱਤੇ, ਔਰ ਬਿਲਕੁਲ ਜਦੋਂ ਅਕਾਲ ਤਖ਼ਤ ਸਾਹਿਬ ਤੋਂ ਤੁਸੀਂ ਇੱਕ ਬੰਨੇ ਬਿਲਕੁਲ ਸਾਡੇ ਨਾਲ ਨਾਲ ਦੇਖਦੇ ਜਾਓ ਤਾਂ ਘੰਟਾ ਘਰ ਵੀ ਨਜ਼ਰ ਆਵੇਗਾ,
और जिधर भी निगाह पाऊगी तुहानू केसरी निशान साहब झूलते हुए नजर आएंगे। ये अमृतसर की खास तौर पर निशानी है। घंटाघर तो गांह अमृतसर शहर का व्यू दिसेगा पूरे का पूरा, और पूरे के पूरा बिल्डिंगा अमृतसर दियां देखते हुए जो तुम बिल्कुल हौली हौली देखते हो आते अमृतसर का सारे का हरिमंदर साहब का आले दुआले का व्यू, ये ब्रिज नज़र आ रहे हैं, निशान साहब नज़र आ रहे हैं, तो फिर गुरद्वारा अटल साहब नौ मंजिल नज़र आ रही हैं। गुरु हरगोबिंद साहब के सपुत्र सन ये बाबा अटल राय जी, उन्होंने याद के गुरद्वारा बनाया गया नौ मंजिला गुरद्वारा है, जिसके बारे कहा जाता है बाबा अटल तो पक्की पकाई कल वो भी केसरी निशान साहब नज़र आ रहा है। तो इदा पूरे अमृतसर का व्यू देखते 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 जो तुम वापस जाओगे तो जो दरबार साहब के कोलों नाल दी होकर देखोगे, दरबार साहब के कोलों परिक्रमा के कोलों देखोगे तो दो बुंगे नज़र आएंगे। ये दोनों बुंगे रामगुड़िया ए बुंगे के दोनों बुरज ने, दोनों बुरज जड़े रामगुड़िया बुंगे के दोनों बुरज ने, और इसे रामगुड़िया बुंगे के अंदर जिसे तुम दर्शन कर रहे हो ये अंदर ही बिल्कुल पहली मंजिल के उत्ते रामगुड़िया जस्सा सिंह रामगढ़िया ने, जस्सा सिंह जी आलूवालिया ने, सरदार बघेल सिंह जी ने, करोड़ सिंघिया ने जो दिल्ली जीती सी और दल खालसे दियां सारियां मिसलां दियां इकट्ठिया होकर जो 30,000 फौजां दिल्ली जाके जिस स्थान पर बैठिया सन उस स्थान का नाम अजे भी 30,000 के तौर पर प्रसिद्ध है। और जदों किले के अंदर दाखिल होए जिहड़ी मोरी थानी किले की जिहड़ी कंध चों मोरी करके जिथों दाखिल होए सन उत्थे मोरी गेट है उहदा नाम अजे भी किले के अंदर दाखिल हो गए। खालसे ने किले के उत्ते कब्जा किया और उत्थे अपने केसरी निशान साहब चलाया जिहड़ा कि जस्सा सिंह आलूवाले जस्सा सिंह रामगढ़िया ने सांझे तौर पर सरदार बघेल सिंह नूं इह माण बख्शिया कि वह निशान साहब चलावे, और उत्थे सुल्तानुल कौम की उपाधि दी गई जस्सा सिंह जी आलूवालिया नूं। और जस्सा सिंह जी रामगढ़िया जदों बाकी सारिया मिसलां वंडिया पा रही सन अपूर्ण तौर के उत्ते, जस्सा सिंह रामगढ़िया ने एक तरह की इस जित नूं यादगारी बनाउण दे लई ओह लाल किले की सिल जिहड़ी सिल उत्ते बैठ के राजकुवारां नूं सहु चुकाई जांदी सी राज दी, जिथे बैठ के ऐलान करिया करदे सन कि सिखां नूं खत्म कर दिता जाए नेश्तों नबूद कर दिता जाएगा, जिहड़ी सिल दे उत्ते बैठ के कदी बादशाह ने दिल्ली के बादशाह ने ऐलान किया गुरु तेग बहादुर जी नूं शहीद करन दा, जिथे बैठ के कदी काजी ने फतवा दिता सी सरमद नूं शहीद करन दा, जिथे बैठ के आनंदपुर ते हमले करन दी गल कीती गई सी, जिथे बैठ के सिखां दे मुल पाए गए सन, जिथे बैठ के बंदा बहादुर नूं शहीद करन दा उहदे साथियां नूं शहीद करन दी गल कीती गई सी। जस्सा सिंह रामगढ़िया ने कहा उह जुल्म दी प्रतख जो बन चुकी है, जुल्म दा प्रतीक जो बन चुकी है, उह सिल जस्सा सिंह रामगढ़िया ने पट के लैण दी और सिल पट के लिया के इस रामगढ़िया बुंगे के अंदर गड़ दी गई, और बिल्कुल जिदा गड्ढिया गया उस सिल नूं उह नमस्कार करती हुई नज़र आउंदी है, नवाण है उहदी दरबार साहब वल्लों गुरु रामदास नूं नमस्कार करती नज़र आउंदी है, उस सिल आपने उसके दर्शन किए ने, उस सिल गुरु रामदास नूं नज़र आउंदी है, और कल्ली सिल ही नहीं पट के लियांदी, जस्सा सिंह रामगढ़िया ने 44 बुरज होर लाल किले के गड्ढिया उत्ते तोड़ के लियांदे, गड्ढिया उत्ते लद के लियांदे लाल किले के 44 बुरज जिहड़े सन, और मीनाकारी उन्होंने अज भी मिला के देखी जी लाल किले मीनाकारी है उही इन्हें 44 बुरजा की मीनाकारी 44 पिलर की मीनाकारी है, और 44 जे पिलर तोड़ के लिया सन उन्हों उ ही जस रामगढ़िया बुंगे की पहली मंजिल खड़ी की गई सी, सो पिलर भी आप जी ने दर्शन किए ने। यह खालसे का दिल्ली के उत्ते दिल्ली में फतेह कर जो बिल्कुल प्रतख सबूत है वह 44 पिलर ने, और जी सिल है जिहड़ी दिल्ली दे लाल किले तों पट के लिआंदी गई, कदी असीं भी राजे सां कदी साडे भी तख्त सन, इस गल दा प्रतीक है रामगढ़िया बुंगा, सिख शान दा, सिख आण दा, सिखां दी उस हस्ती दा जिहड़ी कदी दिल्ली तक भी अजित रही सी उहदा प्रतीक है रामगढ़िया बुंगा, जिस बुंगे दे तुसीं दर्शन कर रहे हो। वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह। आई वुड लाइक टू थैंक संगत टीवी फॉर प्रोड्यूसिंग दिस डॉक्यूमेंट्री which at least highlights that the Sikhs at last have started to preserve their history, which in my view has been long time coming. We haven't in the past, we haven't done enough to preserve our history, and this documentary shows that at last we have started to preserve this history, and we should go forward from here every day. Thank you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰਿਆਂ ਨੇ ਇਹ ਜੋ ਫਿਲਮ ਹੈ ਰਾਮਗੜੀਆ ਬੁੰਗੇ 'ਤੇ ਬਣਾਈ ਹੋਈ ਸੰਗਤ ਟੀਵੀ ਨੇ, ਸਰਦਾਰ ਰਣਜੀਤ ਸਿੰਘ ਜੀ ਰਾਣਾ ਅਤੇ ਉਹਨਾਂ ਦੀ ਟੀਮ ਨੇ ਜੋ ਇਹ ਫਿਲਮ ਬਣਾਈ ਹੈ, ਬਹੁਤ ਹੀ ਸ਼ਲਾਘਾਯੋਗ ਉਹਨਾਂ ਨੇ ਇਹ ਜੋ ਕੰਮ ਕੀਤਾ ਹੈ। ਬੁੰਗਿਆਂ ਦੀ ਜੋ ਆਪ ਜੀ ਨੂੰ ਦਰਸ਼ਨ ਕਰਾਏ ਹਨ, ਇੰਨੀ
अगे किसी ने दर्शन नीचे होके नहीं कराए। जो बुंगिया दे जो तीन मंजिलां हन उन्हां दे दर्शन होने बहुत ही जरूरी है, क्योंकि संगतां नूं जैसे कौम नूं सिख भाईचारे नूं रामगढ़िया कौम नूं रामगढ़िया भाईचारे नूं ये सारा पता लगे कि जो हिस्टरी अपनी रामगढ़िया की हिस्टरी है सिख कौम की हिस्टरी है उसनों किदा कायम किया हुआ है। अते उस वेले जिस वेले ये बुंगे बने हैं उस तो लैके हुण तक इन्हों किदा प्रिजर्व किया हुआ हैगा, उन्हां दी आर्च आर्किटेक्चर अते किस तरह तीन तीन फुट दियाँ जो दीवारां हन उन्हां नूं उस वेले बनाया गया है। जिस वेले भी आपां अमृतसर हरिमंदर साहब जाइए जरूर आपां इन्हां बुंगियां दे दर्शन करके आईए, अते जो पहली फ्लोर है अते नीचे जो तीन फ्लोर हैं उन्हां दे दर्शन करिए। दर्शन करके जो उस दे विच सिल है उस दे दर्शन, जो महाराजा जस्सा सिंह उन्हां दी जो स्थान है उस दे दर्शन जो हैं उन्हां दे दर्शन करते हुए उस दे नाल जो खूह है खूह दे दर्शन अते किस तरह उस दे विच हवा आती है ये सारा जो है उसनू ये फिल्म दे राही इन्होंने संगति भी ने शो किया है। सो इन्हें देख के दसन दे रामगढ़िया काउंसिल यू को वालों दसन का बहुत बहुत संगत टीवी का धन्यवाद करते हाँ जो इस तरह के प्रोग्राम दसन ने रामगढ़िया काउंसिल यू के ने स्पोंसर किए। आने वाले समय में भी बेनती है कि जो भी प्रोग्राम इस तरह के होण जरूर आ के सिख कौम के नाल सांझे करन, साडी जोड़ी पनीरी है उसके नाल सांझे करन। सो अंत विच फतेह बुलाओ। वाहिगुरु जी का खालसा वाहिगुरु जी की फतेह।